दोस्तों IRCC ने कल 22 अक्टूबर नूं शाम नूं अपना वीज़ा प्रोसैसिंग का डाटा अपलोड कर दिता है। चेंजेस जिहड़ियां इहदे च बहुत ज़्यादा देखने नूं नहीं मिल रही, सवाए स्टडी परमिट दे थोड़ा जिहा पीरियड वधिया, बाकी लगभग उस तरह ही है। दोस्तों मेरा मतलब यह मनना कि ये 19 तरीक तो पहलां का जो इन्होंने आंकलन किया वो पहलां दी चलती हुई स्पीड अनुसार ही किया, लेकिन देखने वाली गल तो यह होगी कि 19 अक्टूबर तो बाद जदों के 6 डिप्लोमैट जिहड़े हैगे आ चले गए वापस कनेडा, उस तो बाद वर्किंग ते की प्रभाव पैंदा, ये तो दोस्तों आउण वाले अगले हफ्ते ही पता लगेगा। इस करके अज आप जी ज़्यादातर गलबात करांगे इंडिया च रह के ही कि जदों तुहाडा कोई विजिटर वीज़ा जां तुहाडा टूरिस्ट वीज़ा लग के आ जांदा तां उदों बाद जिहड़ा हैगा इंडिया दे विच IRCC दे दफ्तर विच पासपोर्ट स्टैंपिंग दी टाइमलाइन की है, ये पहलां जिन्नी है जां ये वधी है, जां इस नूं आपां किस तरह घट कर सकते हैं, जां किस तरह आपां कोशिश कर सकते हैं कि साडा जिहड़ा हैगा वीज़ा पासपोर्ट है उस स्टैंप ला के जनरल पीरियड तो भी थोड़ा जिहा पहलां आ जाए, जां जनरल पीरियड तक तां आवे, ज़्यादा लम्मा ना लटके। तो गाइज़ तुहाडे सारे क्वेश्चनों का अज मैं जवाब दूंगा, थोड़ा जिहा स्टार्टिंग आपां प्रोसैसिंग टाइम की भी गल करांगे, लेकिन ज़्यादा आपां गल करांगे पासपोर्ट स्टैंपिंग टाइमलाइन की। सत श्री अकाल, नमस्कार, केम शो आदाब, मौजा माणदे हो, मौजा ही माणदे रहो दोस्तों, वेलकम टू भोपाल फैमिली अनदर वीडियो। तो दोस्तों अज दो मुद्दों पर गल करांगे, एक मुद्दे नूं आपां बाद च लम्मा डिस्कस करांगे, एक नूं आपां अज ही लम्मा डिस्कस करांगे, तो वीडियो करते हैं शुरू। दोस्तों जितों तक IRCC ने वीज़ा प्रोसैसिंग का डाटा अपलोड किया है 22 अक्टूबर शाम नूं, ते उहदे अनुसार दोस्तों जिहड़ा हैगा टूरिस्ट विजिटर वीज़े का इंडिया तो लगियां एप्लीकेशनों का समा उन्ना ही है, कैनेडा तो जिहड़ियां हो रही उहदा भी समा उन्ना ही है, लेकिन स्टडी वीज़ा का जिहड़ा हैगा प्रोसैसिंग टाइम एक हफ्ता वधाया गया, यानी पिछले हफ्ते 7 हफ्ते लगते सी तां हुण 8 हफ्ते इन्होंने कर दिता है। इनसाइड कैनेडा जिहड़ा हैगा पीरियड उन्ना ही रहेगा, तो वर्क परमिट का इंडिया तो उन्ना ही 28 वीक का ही है, कुछ नहीं वधिया ना घटिया। तो दोस्तों इस करके आप इस विषय पर बाद च गल करांगे, क्योंकि मेरा ही मानता यह हैगी है कि 19 तरीक तो तक जिहड़ा हैगा प्रोसीजर का सिलसिला जो है 6 डिप्लोमैट समेत ही चलता रहा, तो उस मुताबिक ये आकलन आया क्योंकि 19 तरीक ही वो गए है, तो उदों तक की स्पीड सी उही 22 नूं अपलोड हुई है, लेकिन गाइज जिहड़ी हुण 29 जां 30 अक्टूबर नूं अपलोड होगी जां उस तो बाद 6 जां 7 नवंबर नूं अपलोड होगी, एक्चुअल पोजिशन उदों क्लीयर होनी है, क्योंकि घट गए ऑफिसर तो बाद की इफेक्ट पेगा, जेकर चलती रूटीन विच स्टडी परमिट दे 8 वीक किए है तो कि आने वाले पीरियड के घटेगा ज वधेगा, ये देखने वाली गल होगी। टूरिस्ट वीज़ा फिलहाल उन्ना ही पीरियड 114 दिन ही दसे है, तो कि ये आने वाले समय से वधणगे कि घटणगे, ये मैं जरूर दसूँगा, तो आप आने वाले समय तो अख रखांगे। हुण आपां गल करदे हां दोस्तों जिन्हां दी PPR आ गई है टूरिस्ट जां विजिटर वीज़े की, पुराने सिलसिले चलदियां चलदियां जिन्हां दी आ चुकी है, हुण उन्होंने पासपोर्ट सबमिट करना है, क्यूरियोसिटी हुंदी है, इहदे ते गल करदे हां। दोस्तों सब तो पहला तो जिन्हों की टूरिस्ट वीज़ा या विजिटर वीज़े की PPR आई है उस सब नूं कॉन्ग्रेचुलेशनस, तो हुण तुहानूं क्यूरियोसिटी होगी कि पासपोर्ट जमा कराउण तो बाद कितना पीरियड लगेगा स्टैंपिंग होकर आउण विच, तां इहदे वास्ते नाल दी नाल तुहाडे जेहन विच ये क्वेश्चन होणगे कि की ये लेट हो सकता है जां इहनूं असी जिहड़ा हैगा छेती इस पीरियड नूं कर सकते हैं, असी की करिए कि टाइम घट लगे और साडा पासपोर्ट जिहड़ा हैगा स्टैंप हो के छेती आ जाए। तो इस वास्ते दोस्तों मैं थोड़ू दसूँगा कि आप सब तो पहला तो इनू इस चीज़ वंडिए कि जदों तुहाडा पासपोर्ट जिहड़ा हैगा IRCC दे दफ्तर नवी दिल्ली पहुँच जाता, जिस दिन पहुँच जाता उस तो बाद 3 तो 4 हफ्ते लगते दोस्तों स्टैंपिंग नूं,
ਐਕਚੁਅਲ ਦੇ ਵਿੱਚ ਦੋਸਤੋ ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਚੀਜ਼ ਦੇਖੀ ਜਾਂਦੀ ਸੀ ਪਹਿਲਾਂ ਤਾਂ ਕਿ ਨੰਬਰ ਆਫ ਐਪਲੀਕੇਸ਼ਨ ਜਿਹੜੀਆਂ ਹੈਗੀਆਂ ਉਹ 'ਤੇ ਡਿਪੈਂਡ ਕਰਦਾ ਸੀ ਪੀਰੀਅਡ ਦਾ, ਲੇਕਿਨ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ, ਹਜੇ ਆਪਾਂ ਇਸ ਮੁੱਦੇ 'ਤੇ ਨਹੀਂ ਆਉਂਦੇ, ਕਿ ਪਹਿਲਾਂ ਐਪਲੀਕੇਸ਼ਨਾਂ ਬਲਕ ਵਿੱਚ ਹੁੰਦੀਆਂ ਸੀ ਪਰ 2 ਤੋਂ 3 ਹਫ਼ਤੇ ਲੱਗਦੇ ਸੀ, ਹੁਣ ਐਪਲੀਕੇਸ਼ਨਾਂ ਘਟੀਆਂ, ਲੋਕਾਂ ਦਾ ਰੁਝਾਨ ਥੋੜ੍ਹਾ ਜਿਹਾ ਘਟਿਆ, ਤਾਂ ਫਿਰ ਟਾਈਮ ਪੀਰੀਅਡ ਕਿਉਂ ਵਧਿਆ, 3 ਤੋਂ 4 ਹਫ਼ਤੇ ਕਿਉਂ ਹੋਇਆ, ਇਹਦੀ ਗੱਲ ਆਪਾਂ ਅੱਗੇ ਜਾ ਕੇ ਕਰਾਂਗੇ। ਫਿਲਹਾਲ ਆਪਾਂ ਇੰਨਾ ਕੀ ਮੈਂ ਦੱਸੂੰਗਾ ਕਿ ਜਦੋਂ ਉੱਥੇ ਪਹੁੰਚ ਜਾਂਦਾ 3 ਤੋਂ 4 ਹਫ਼ਤੇ ਦੋਸਤੋ ਲੱਗਦੇ ਹੈਗੇ ਆ ਸਟੈਂਪਿੰਗ 'ਤੇ, ਅਤੇ ਉਸ ਤੋਂ ਪਹਿਲਾਂ ਜੋ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਆ ਉਹ ਫੋਰਮ ਫਿਲ ਕਰਕੇ ਅਸੀਂ ਜਿਹੜਾ ਹੈਗਾ ਪਾਸਪੋਰਟ ਜਿਹੜਾ ਹੈ ਭੇਜਣਾ ਹੁੰਦਾ। ਇਹ ਤੁਸੀਂ 2 ਤਰੀਕੇ ਨਾਲ ਭੇਜ ਸਕਦੇ ਹੈ, ਇੱਕ ਤਾਂ ਕੋਰੀਅਰ ਦੇ ਥਰੂ, ਅਤੇ ਦੂਸਰਾ ਜੇਕਰ ਤੁਹਾਡਾ VSF ਦਾ ਦਫ਼ਤਰ ਨੇੜੇ ਲੱਗਦਾ ਤਾਂ ਤੁਸੀਂ ਦਸਤੀ ਵੀ ਜਮ੍ਹਾਂ ਕਰਵਾ ਸਕਦੇ ਹੈ। ਅਤੇ ਦੋਸਤੋ ਜਦੋਂ ਅਸੀਂ ਕੋਰੀਅਰ ਰਾਹੀਂ ਪਾਸਪੋਰਟ ਦਿੱਲੀ IRCC ਦੇ ਦਫ਼ਤਰ ਨੂੰ ਭੇਜਦੇ ਹਾਂ ਤਾਂ ਇਹਨੂੰ 4 ਤੋਂ 5 ਦਿਨ ਲੱਗਦੇ ਆ, ਪਹਿਲਾਂ ਤੁਹਾਡੇ ਪਿੱਕ ਕਰਦਾ ਕੋਰੀਅਰ ਵਾਲਾ ਆ ਕੇ, ਫਿਰ ਉਹ ਕੋਰੀਅਰ ਜਿਹੜਾ ਹੈਗਾ ਪਹਿਲਾਂ VSF ਦਫ਼ਤਰ ਜਾਂਦਾ ਹੈਗਾ, ਉਹ ਚਾਹੇ ਤਾਂ ਇਹ ਚੰਡੀਗੜ੍ਹ ਚਾਹੇ ਦਿੱਲੀ ਭੇਜਦੇ ਆ, ਉਸ ਤੋਂ ਬਾਅਦ VSF ਦੇ ਦਫ਼ਤਰ ਤੋਂ ਜਿਹੜਾ ਹੈਗਾ IRCC ਦੇ ਦਫ਼ਤਰ ਦਿੱਲੀ 'ਚ ਪਹੁੰਚਦਾ, ਅਤੇ ਉਸ ਤੋਂ ਬਾਅਦ ਹੀ ਦੋਸਤੋ ਜਿਹੜੇ ਆ 3 ਤੋਂ 4 ਹਫ਼ਤੇ ਲੱਗਦੇ ਆ ਸਟੈਂਪਿੰਗ ਹੋਣ 'ਚ, ਅਤੇ 3 ਜਾਂ 4 ਦਿਨ ਹੀ ਤੁਹਾਨੂੰ ਵਾਪਸ ਪਹੁੰਚਣ 'ਚ ਲੱਗਦੇ ਆ। ਇਸ ਕਰਕੇ ਤੁਸੀਂ 3 ਜਾਂ 4 ਵੀਕ ਦੇ ਵਿੱਚ ਆਉਣ ਜਾਣ ਦਾ ਸਮਾਂ ਵੀ ਜਿਹੜਾ ਹੈਗਾ ਜਮ੍ਹਾਂ ਕਰ ਲੈਣਾ ਹੈ। ਅਗਲਾ ਤੁਹਾਡਾ ਸਵਾਲ ਇਹ ਹੋਊਗਾ ਕਿ ਛੇਤੀ ਪ੍ਰੋਸੈਸ ਹੋ ਸਕਦਾ, ਛੇਤੀ ਪ੍ਰੋਸੈਸ ਹੋਣ ਦਾ ਜਵਾਬ ਦੋਸਤੋ ਇਹੀ ਹੈ ਕਿ ਅਸੀਂ ਜਾਣ ਦਾ ਜਾਂ ਭੇਜਣ ਦਾ ਜਿਹੜਾ ਸਮਾਂ ਹੈਗਾ ਉਹਨੂੰ ਥੋੜ੍ਹਾ ਜਿਹਾ ਅਸੀਂ ਘੱਟ ਕਰ ਸਕਦੇ ਹਾਂ। ਜੇਕਰ ਅਸੀਂ ਜਲੰਧਰ ਚੰਡੀਗੜ੍ਹ ਜਿਹੜੇ VSF ਦੇ ਦਫ਼ਤਰ ਆ ਜਿਹੜਾ ਵੀ ਨੇੜੇ ਲੱਗਦਾ ਉੱਥੇ ਦਸਤੀ ਪਹੁੰਚਾ ਦਿੰਦੇ ਹਾਂ, ਤਾਂ ਫਿਰ 2 ਕੁ ਦਿਨ ਜਿਹੜਾ ਹੈਗਾ ਕੋਰੀਅਰ ਦਾ ਸਮਾਂ ਜਿਹੜਾ ਹੈਗਾ ਘੱਟ ਜਾਂਦਾ, ਅਤੇ ਜਿਹੜਾ VSF ਤੋਂ ਦਿੱਲੀ ਪਹੁੰਚਣ ਦਾ ਟਾਈਮ ਆ ਉਹ ਚਾਹੇ ਚੰਡੀਗੜ੍ਹ ਦਾ ਦਫ਼ਤਰ ਆ ਜਾਂ ਜਲੰਧਰ ਦਾ, ਚਾਹੇ ਦਿੱਲੀ VSF ਦਾ ਦਫ਼ਤਰ ਹੈ, ਉੱਥੋਂ 1 ਦਿਨ 'ਚ ਜਿਹੜਾ ਹੈਗਾ ਚਲਾ ਜਾਂਦਾ। ਇਹਨਾਂ ਦਾ ਆਪਸੀ ਜਿਹੜਾ ਹੈਗਾ ਕੁਛ ਇਸ ਤਰ੍ਹਾਂ ਦਾ ਸਿਲਸਿਲਾ ਹੈਗਾ ਡਾਕ ਪਹੁੰਚਾਉਣ ਦਾ, ਕਾਗਜ਼ਾਤ ਪਹੁੰਚਾਉਣ ਦਾ, ਤਾਂ ਇਸ ਕਰਕੇ ਅਸੀਂ 2 ਕੁ ਦਿਨ ਜਿਹੜੇ ਹੈਗੇ ਆ ਭੇਜਣ ਵਾਲੇ ਜਿਹੜੇ ਆ ਘੱਟ ਤੱਕ ਕਰ ਸਕਦੇ ਹਾਂ। ਅਤੇ ਉਸ ਤੋਂ ਬਾਅਦ ਦੋਸਤੋ ਜਿਹੜਾ ਅੰਦਰ ਪ੍ਰੋਸੈਸਿੰਗ ਟਾਈਮ ਲੱਗਣਾ ਹੈਗਾ ਉਹਦੇ ਉੱਤੇ ਇਹ ਡਿਪੈਂਡ ਕਰਦਾ ਕਿ ਟੋਟਲ ਜਿਹੜੀਆਂ ਹੈਗੀਆਂ ਐਪਲੀਕੇਸ਼ਨਾਂ ਦਾ ਲੋਡ ਕਿੰਨਾ, ਟੋਟਲ ਜਿਹੜਾ ਹੈਗਾ ਵਰਕ ਲੋਡ ਕਿੰਨਾ, ਕਿਉਂਕਿ ਇਕੱਲਾ ਟੂਰਿਸਟ ਵੀਜ਼ਾ ਦੀਆਂ ਹੀ ਉਹਨਾਂ ਨੇ ਸਟੈਂਪਿੰਗ ਨਹੀਂ ਕਰਨੀਆਂ, ਸਟੱਡੀ ਵੀਜ਼ਾ ਦਾ ਵੀ ਪਾਸਪੋਰਟ ਉਹਨਾਂ ਕੋਲ ਆਇਆ ਹੁੰਦਾ, ਵਰਕ ਪਰਮਿਟ ਦਾ ਜਾਂ ਮਤਲਬ ਹੋਰ ਜਿਹੜੇ ਹੈਗੇ ਆ ਆਪਣੇ ਕੀ ਕਹਿੰਦੇ ਹੁੰਦੇ ਆ ਡਾਇਰੈਕਟ ਜਿਹੜੀ ਆਪਾਂ PR ਲਾਉਂਦੇ ਹਾਂ ਉਹਨਾਂ ਦੀਆਂ ਵੀ ਕੁਝ ਨਾ ਕੁਝ ਐਪਲੀਕੇਸ਼ਨਾਂ ਪਹੁੰਚੀਆਂ ਹੁੰਦੀਆਂ, ਔਰ ਇਹ ਸਾਰੇ ਕੰਮਾਂ ਦਾ ਨਿਪਟਾਰਾ ਕਰਨਾ ਹੁੰਦਾ ਇਹਨਾਂ ਨੇ, ਉਸ 'ਤੇ ਫਿਰ ਡਿਪੈਂਡ ਕਰਦਾ ਕਿ ਕਿੰਨਾ ਟਾਈਮ ਜਿਹੜਾ ਲੱਗਦਾ। ਦੋਸਤੋ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਪਹਿਲਾਂ ਜਿਹੜੇ ਹੈਗੇ ਆ ਇੰਡੀਆ ਖਾਸ ਕਰਕੇ ਪੰਜਾਬ ਤੋਂ ਬਹੁਤ ਭਾਰੀ ਗਿਣਤੀ ਵਿੱਚ ਲੱਗ ਰਹੀਆਂ ਸੀ, ਸੈਂਕੜੇ ਨਹੀਂ ਹਜ਼ਾਰਾਂ ਦੀ ਕਾਫੀ ਵੱਡੀ ਸੰਖਿਆ ਵਿੱਚ ਜਿਹੜੀ ਹੈਗੀ ਆ ਵੀਜ਼ਾ ਟੂਰਿਸਟ ਜਾਂ ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ ਲੱਗਦੀ ਸੀ, ਔਰ AI ਯਾਨੀ ਆਰਟੀਫਿਸ਼ਲ ਇੰਟੈਲੀਜੈਂਸੀ ਦੀ ਮਦਦ ਨਾਲ 90% ਸਕਸੈਸ ਰੇਟ ਸੀਗਾ ਐਪਲੀਕੇਸ਼ਨਾਂ ਦਾ, ਵੀਜ਼ਾ ਲੱਗ ਕੇ ਆ ਜਾਂਦਾ ਸੀ। ਤਾਂ ਫਿਰ ਗਾਈਜ਼ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਪਾਸਪੋਰਟ ਸਟੈਂਪਿੰਗ ਵਾਸਤੇ ਵੀ ਇੰਨਾ ਹੀ ਰਸ਼ ਜਿਹੜਾ ਹੈਗਾ ਪੈ ਜਾਂਦਾ ਸੀ RICC ਦੇ। ਪਰ ਸਮਝਣ ਵਾਲੀ ਗੱਲ ਇਹ ਹੈ ਦੋਸਤੋ ਕਿ ਉਦੋਂ ਜਦੋਂ ਕਿ ਬਹੁਤ ਜ਼ਿਆਦਾ ਰਸ਼ ਪੈਂਦਾ ਸੀਗਾ ਉਦੋਂ ਸਟੈਂਪਿੰਗ ਨੂੰ 2 ਤੋਂ 3 ਹਫ਼ਤੇ ਲੱਗਦੇ ਸੀਗੇ, ਹੁਣ ਜਦੋਂ ਕਿ ਰੁਝਾਨ ਘਟਿਆ, ਐਪਲੀਕੇਸ਼ਨਾਂ ਦੀ ਸੰਖਿਆ ਘਟੀ ਹੈ, ਵੀਜ਼ੇ ਦੀ ਸੰਖਿਆ ਘਟੀ ਹੈ, ਟੂਰਿਸਟ ਅਤੇ ਵਿਜ਼ਟਰ ਦੀ ਗੱਲ ਕਰ ਰਹੇ ਹਾਂ ਦੋਸਤੋ, ਘਟੀ ਹੈ ਥੋੜ੍ਹੀ ਜਿਹੀ ਸੰਖਿਆ, ਤਾਂ ਉਦੋਂ ਬਾਅਦ ਫਿਰ IRCC ਨੂੰ ਸਮਾਂ ਘੱਟ ਲੱਗਣ ਦੀ ਬਜਾਏ 3 ਤੋਂ 4 ਹਫ਼ਤੇ ਕਿਉਂ ਲੱਗਣ ਲੱਗ ਗਏ ਪਾਸਪੋਰਟ, ਉਹ ਵੀ ਪਹੁੰਚਣ ਤੋਂ ਬਾਅਦ ਦਾ ਪੀਰੀਅਡ ਦੱਸ ਰਿਹਾ ਦੋਸਤੋ, ਘਰੋਂ ਤੁਰਨ ਦਾ ਨਿਗਾ ਉੱਥੇ ਪਹੁੰਚਣ ਤੋਂ ਬਾਅਦ ਪਹਿਲਾਂ 2 ਤੋਂ 3 ਹਫ਼ਤੇ ਲੱਗਦੇ ਸੀ, ਹੁਣ 3 ਤੋਂ 4 ਹਫ਼ਤੇ ਕਿਉਂ ਲੱਗਣ ਲੱਗ ਗਏ, ਇਹ ਵੀ ਇੱਕ ਸਮਝਣ ਵਾਲੀ ਗੱਲ ਹੈ। ਤੁਹਾਡੇ ਮਨ ਵਿੱਚ ਇਹ ਵਾਰ ਵਾਰ ਉੱਠਦਾ ਹੋਊਗਾ ਕਿ ਪਹਿਲਾਂ ਜਿਹੜਾ ਹੈਗਾ ਕਾਫੀ ਸਟਾਫ ਸੀ, ਕਾਫੀ ਡਿਪਲੋਮੈਟ ਸੀਗੇ, 23 ਦੇ ਵਿੱਚ 19 ਅਤੇ ਹੁਣ 24 ਦੇ ਵਿੱਚ 6 ਕੈਨੇਡਾ ਦੇ ਡਿਪਲੋਮੈਟ ਵਾਪਸ ਜਾਣ ਦੇ ਨਾਲ ਕੰਮ ਕਰਨ ਵਾਲਿਆਂ ਦੀ ਸੰਖਿਆ ਘਟੀ ਹੈ, ਅਤੇ ਇਹ ਇੱਕ ਆਪਾਂ ਕਾਰਨ ਕਹਿ ਸਕਦੇ ਹਾਂ ਕਿ ਜਿਹੜਾ ਹੈਗਾ ਟਾਈਮ ਪੀਰੀਅਡ ਵੱਧ ਲੱਗਣ ਦਾ ਕਾਰਨ ਹੈ। ਪਰ ਹੁਣ ਵਾਲੇ 6 ਵਾਲਾ ਹਜੇ ਇਹਦੇ ਵਿੱਚ ਆਪਾਂ ਕਾਊਂਟ ਨਹੀਂ ਕਰਦੇ, ਕਿਉਂਕਿ 6 ਹਜੇ ਹੁਣੇ ਹੁਣੇ ਗਏ ਆ, ਉਹਨਾਂ ਦਾ ਸਟਾਫ ਹਜੇ ਇੱਥੇ ਵਰਕ ਕਰ ਰਿਹਾ ਜਾਂ ਕਿਸੇ ਹੋਰ ਦੇ ਅੰਡਰ ਕੰਮ ਕਰ ਰਿਹਾ। ਇਹ ਸਾਰੀ ਤਸਵੀਰ ਕਲੀਅਰ ਹੋਊਗੀ ਆਉਣ ਵਾਲੇ ਕੁਝ ਸਮਿਆਂ ਦੇ ਵਿੱਚ,
ਅਤੇ ਆਪਾਂ ਹੁਣ ਜਿਹੜਾ ਹੈਗਾ ਇੱਕ ਕਾਰਨ ਤਾਂ ਇਹਨੂੰ ਹੀ ਮੰਨਦੇ ਹਾਂ ਕਿ ਇੱਥੇ ਸਟਾਫ ਦੀ ਕਮੀ ਕਾਰਨ ਜਿਹੜਾ ਹੈਗਾ ਚਾਹੇ ਉਹ ਵੀਜ਼ਾ ਪ੍ਰੋਸੈਸਿੰਗ ਦਾ ਟਾਈਮ ਹੈ ਚਾਹੇ ਪਾਸਪੋਰਟ ਸਟੈਂਪਿੰਗ ਦਾ ਜਿਹੜਾ ਟਾਈਮਲਾਈਨ ਹੈ ਉਹ ਥੋੜ੍ਹਾ ਜਿਹਾ ਵਧਿਆ। ਆਪ ਹੀ ਹੈ ਪੰਜਾਬ ਤੋਂ ਟੂਰਿਸਟ ਵੀਜ਼ੇ ਦੀਆਂ ਜ਼ਿਆਦਾਤਰ ਜਿਹੜੀਆਂ ਪਹਿਲਾਂ ਐਪਲੀਕੇਸ਼ਨਾਂ ਲੱਗਦੀਆਂ ਸੀ ਉਹਦੇ ਵਿੱਚ ਬਹੁਤ ਸਾਰੇ ਫੇਕ ਡਾਕੂਮੈਂਟ ਲੱਗ ਜਾਂਦੇ ਸੀ, ਫੇਕ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਦਿੱਤੀ ਜਾਂਦੀ ਸੀ, ਅਤੇ AI ਯਾਨੀ ਆਰਟੀਫਿਸ਼ਲ ਇੰਟੈਲੀਜੈਂਸੀ ਦੀ ਮਦਦ ਦੇ ਨਾਲ ਜਿਹੜਾ ਹੈਗਾ ਵੀਜ਼ੇ ਧੜਾਧੜ ਲੱਗ ਰਹੇ ਸੀ ਟੂਰਿਸਟ ਦੇ ਵੀ ਵਿਜ਼ਟਰ ਦੇ ਵੀ। ਪਰ ਜਦੋਂ ਇਹ ਗੱਲਾਂ ਸਾਹਮਣੇ ਆਈਆਂ RICC ਅਧਿਕਾਰੀਆਂ ਦੇ ਤਾਂ ਉਸ ਤੋਂ ਬਾਅਦ ਗਾਈਜ਼ ਥੋੜ੍ਹੀ ਜਿਹੀ ਉਹਨਾਂ ਨੇ ਸਖਤੀ ਸ਼ੁਰੂ ਕੀਤੀ ਹੈ, AI ਜਿਹੜਾ ਹੈਗਾ ਉਹਦਾ ਵਰਕਿੰਗ ਘੱਟ ਕੀਤਾ ਅਤੇ ਮੈਨੂਅਲੀ ਜਿਹੜਾ ਹੈਗਾ ਇਮੀਗ੍ਰੇਸ਼ਨ ਅਧਿਕਾਰੀ ਇਹਨਾਂ ਐਪਲੀਕੇਸ਼ਨਾਂ ਦੀ ਜਾਂਚ ਜ਼ਿਆਦਾ ਕਰਦੇ ਹੈ। ਔਰ ਇਸੇ ਕਰਕੇ ਗਾਈਜ਼ ਜਿਹੜਾ ਹੈਗਾ ਵੀਜ਼ਾ ਪ੍ਰੋਸੈਸਿੰਗ ਟਾਈਮ ਵੀ ਲੰਬਾ ਹੋ ਗਿਆ ਅਤੇ ਪਾਸਪੋਰਟ ਸਟੈਂਪਿੰਗ ਟਾਈਮ ਲਾਈਨ ਵੀ ਥੋੜ੍ਹੀ ਜਿਹੀ ਲੰਮੀ ਹੋਈ ਹੈ। ਇਹ ਤੁਹਾਨੂੰ ਮੇਰਾ ਖਿਆਲ ਦੋ ਕਾਰਨਾਂ ਤੋਂ ਸਪਸ਼ਟ ਹੋ ਗਿਆ ਹੋਊਗਾ ਕਿ ਐਪਲੀਕੇਸ਼ਨਾਂ ਜਿਹੜੀਆਂ ਹੈਗੀਆਂ ਘਟਣ ਦੇ ਬਾਵਜੂਦ ਵੀ ਟਾਈਮਲਾਈਨ ਕਿਉਂ ਵਧੇ। ਇਸ ਲਈ ਦੋਸਤੋ ਤੁਹਾਡਾ ਜਿਹੜਾ ਉਹੀ ਪ੍ਰਸ਼ਨ ਸੀ ਕਿ ਮੈਂ ਜਿਹੜਾ ਹੈਗਾ ਪਾਸਪੋਰਟ ਸਟੈਂਪਿੰਗ ਟਾਈਮਲਾਈਨ ਨੂੰ ਘੱਟ ਕਰ ਸਕਦਾ, ਤਾਂ ਉਹਨਾਂ ਭੈਣ ਭਰਾਵਾਂ ਨੂੰ ਇਹੀ ਹੀ ਬੇਨਤੀ ਹੈ ਕਿ ਤੁਸੀਂ ਜੇਕਰ ਤੁਹਾਨੂੰ 1 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਲੱਗ ਰਿਹਾ ਤਾਂ ਤੁਸੀਂ ਜੋ ਹੈ IRCC ਨੂੰ ਈਮੇਲ ਕਰਨੀ ਹੈ, ਈਮੇਲ ਕਰਕੇ ਤੁਸੀਂ ਅਪਡੇਟ ਜਿਹੜੀ ਹੈ ਮੰਗ ਸਕਦੇ ਹੈ। ਜੇਕਰ ਤੁਹਾਡੀ ਸਟੈਂਪਿੰਗ ਵਾਲਾ ਪਾਸਪੋਰਟ ਥੋੜ੍ਹਾ ਜਿਹਾ ਪਾਸੇ ਪਿਆ ਹੈਗਾ ਤਾਂ ਜਦੋਂ ਤੁਹਾਡੀ ਈਮੇਲ ਜਾਊਗੀ ਤਾਂ ਉਹਨੂੰ ਕੋਈ ਨਾ ਕੋਈ ਅਧਿਕਾਰੀ ਚੈੱਕ ਕਰੂਗਾ ਜਵਾਬ ਦੇਣ ਲਈ। ਚੈੱਕ ਕਰਦਾ ਕਰਦਾ ਉਹ ਸਟੈਂਪਿੰਗ ਵੀ ਕਰ ਸਕਦਾ ਔਰ ਤੁਹਾਡਾ ਜਿਹੜਾ ਹੈਗਾ ਹੋਰ ਲੱਗਣ ਵਾਲਾ ਸਮਾਂ ਜਿਹੜਾ ਹੈਗਾ ਉਹ ਬਚ ਸਕਦਾ। ਕਿ ਫਿਰ ਜ਼ਿਆਦਾ ਲੱਗ ਰਿਹਾ ਤਾਂ IRCC ਨੂੰ ਈਮੇਲ ਕਰੋ। ਇਸ ਲਈ ਦੋਸਤੋ ਜਨਰਲ ਜਿਹੜਾ ਸਮਾਂ ਲੱਗਦਾ ਜੇਕਰ ਆਪਾਂ ਗੱਲਬਾਤ ਕਰੀਏ ਪਾਸਪੋਰਟ ਟਾਈਮਲਾਈਨ ਜਨਰਲ ਕਿੰਨੀ ਲੱਗਦੀ ਹੈ ਤਾਂ 4 ਹਫ਼ਤੇ ਦੇ ਵਿੱਚ ਜਿਹੜਾ ਹੈਗਾ ਪਾਸਪੋਰਟ ਸਟੈਂਪਿੰਗ ਹੋ ਕੇ ਆ ਜਾਂਦਾ ਅਤੇ ਇਹਦੇ ਵਿੱਚ ਤੁਸੀਂ ਜਿਹੜੇ ਹੈਗੇ ਆ 4 ਦਿਨ ਜਾਣ ਦੇ ਅਤੇ 3 ਦਿਨ ਆਉਣ ਦੇ ਜੇ ਜੋੜ ਲੈਂਦੇ ਹੈ ਤਾਂ ਲਗਭਗ ਕੁੱਲ 5 ਹਫ਼ਤੇ ਦਾ ਟਾਈਮ ਲੱਗਦਾ। ਤਾਂ ਤੁਸੀਂ ਇਹ ਮੰਨ ਕੇ ਚੱਲੋ ਕਿ ਜਨਰਲ ਜਿਹੜਾ ਹੈਗਾ 1 ਮਹੀਨਾ 7, 8 ਜਾਂ 10 ਦਿਨ ਤੱਕ ਲੱਗ ਜਾਂਦੇ ਆ ਜਨਰਲ ਜਿਹੜਾ ਤੁਸੀਂ ਪੇਸ਼ੈਂਸ ਦੇ ਨਾਲ ਇੰਨਾ ਇੰਤਜ਼ਾਰ ਕਰੋ। ਇਸ ਤੋਂ ਇਲਾਵਾ ਗਾਈਜ਼ ਕਈ ਵਾਰੀ ਕੀ ਹੁੰਦਾ ਕਿ ਪ੍ਰੋਫਾਈਲਾਂ ਬਹੁਤ ਅੱਛੀਆਂ ਹੁੰਦੀਆਂ ਜਿਸ ਤਰ੍ਹਾਂ ਕਿ ਪਹਿਲਾਂ ਵੀ ਤੁਹਾਡੇ ਵੀਜ਼ੇ ਲੱਗੇ ਹੁੰਦੇ ਆ ਤਾਂ ਜੇਕਰ ਉਹ ਦੁਬਾਰਾ ਲੱਗਣਾ ਹੁੰਦਾ ਤਾਂ ਵੀ ਛੇਤੀ ਲੱਗ ਕੇ ਆ ਜਾਂਦਾ, ਉਹਦੇ 'ਤੇ ਵੀ ਇੰਨਾ ਟਾਈਮ ਚੈਕਿੰਗ 'ਤੇ ਨਹੀਂ ਲੱਗਦਾ। ਜਾਂ ਮੰਨ ਲਓ ਤੁਸੀਂ ਪਹਿਲਾਂ ਟੂਰਿਸਟ ਵੀਜ਼ੇ 'ਤੇ ਸੀ ਫਿਰ ਪੇਰੈਂਟਸ ਵਾਲਾ ਸੁਪਰ ਵੀਜ਼ਾ ਅਪਲਾਈ ਕੀਤਾ ਤਾਂ ਸੁਪਰ ਵੀਜ਼ਾ ਜਿਹੜਾ ਹੈਗਾ ਜਿਵੇਂ ਕਿ ਅੱਜ ਕੱਲ੍ਹ 111 ਦਿਨ ਲੱਗ ਰਹੇ ਆ ਤਾਂ ਉਹਨਾਂ ਨੂੰ ਜਿਹੜਾ ਹੈਗਾ 60 ਕੁ ਦਿਨਾਂ ਦੇ ਵਿੱਚ ਵੀ ਰਿਜ਼ਲਟ ਆ ਸਕਦਾ ਜਿਨ੍ਹਾਂ ਦੇ ਪਹਿਲਾਂ ਟੂਰਿਸਟ ਵੀਜ਼ੇ ਲੱਗੇ ਸੀ ਔਰ ਜਿਹੜੇ ਪਹਿਲਾਂ 1-2 ਵਾਰੀ ਜਾ ਆ ਚੁੱਕੇ ਹੁੰਦੇ ਆ। ਇਸ ਲਈ ਦੋਸਤੋ ਘਬਰਾਉਣ ਦੀ ਲੋੜ ਨਹੀਂ, ਤੁਹਾਡਾ ਪਾਸਪੋਰਟ ਜਿਹੜਾ ਹੈਗਾ ਸਟੈਂਪ ਲੱਗਣ ਤੋਂ ਬਾਅਦ ਵਾਪਸ ਤਾਂ ਆਉਣਾ ਹੀ ਆਉਣਾ। ਪਰ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜੇਕਰ 1.5 ਮਹੀਨੇ ਜਾਂ 1 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਤੁਹਾਨੂੰ ਜ਼ਿਆਦਾ ਲੱਗ ਰਿਹਾ ਕਿ ਹੋ ਰਿਹਾ 1 ਮਹੀਨਾ ਵੀ ਟੱਪ ਗਿਆ ਹੁਣ ਤਾਂ 1.5 ਵੀ ਹੋਣ ਵਾਲਾ ਜਾਂ 1.5 ਵੀ ਟੱਪ ਗਿਆ ਤਾਂ ਤੁਸੀਂ RICC ਨੂੰ ਈਮੇਲ ਕਰਕੇ ਪੁੱਛ ਸਕਦੇ ਹੋ। ਤਾਂ ਦੋਸਤੋ ਮੈਨੂੰ ਉਮੀਦ ਹੈ ਕਿ ਤੁਹਾਡੇ ਮਨ ਵਿੱਚ ਜਿਹੜੀ ਜਿਗਿਆਸਾ ਸੀ PPR ਆ ਗਈ ਆ, ਤੁਸੀਂ ਸਟੈਂਪਿੰਗ ਲਈ ਭੇਜ ਰਹੇ ਹਾਂ ਜਿਹੜਾ ਹੈਗਾ ਪਾਸਪੋਰਟ ਜਾਂ ਭੇਜ ਚੁੱਕੇ ਹਾਂ, ਤਾਂ ਤੁਹਾਡੇ ਮਨਾਂ ਵਿੱਚ ਜਿਹੜੇ ਕੁਐਸਚਨ ਸੀ ਜਿਹੜੇ ਸ਼ੰਕਾਵਾਂ ਸੀ ਮੈਨੂੰ ਲੱਗਦਾ ਦੂਰ ਹੋ ਗਈਆਂ ਹੋਣਗੀਆਂ। ਜੇਕਰ ਤੁਹਾਡੀ ਸੈਟਿਸਫਾਈਡ ਹੋ ਗਏ ਆ ਤੁਸੀਂ ਲਾਈਕ ਕਰੋ, ਦੱਬ ਕੇ ਵੱਧ ਤੋਂ ਵੱਧ ਲਾਈਕ ਕਰੋ, ਹੋਰਨਾਂ ਤੋਂ ਵੀ ਲਾਈਕ ਕਰਵਾਓ। ਅਤੇ ਗਾਈਜ਼ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ IBell ਦੱਬ ਲਓ ਤਾਂ ਜੋ ਇਹੋ ਜਿਹੀ ਇਨਫੋਰਮੇਟਿਵ ਵੀਡੀਓ ਜਿਹੜੀਆਂ ਤੁਹਾਡੇ ਤੱਕ ਆਉਂਦੀਆਂ ਰਹਿਣ ਔਰ ਤੁਸੀਂ ਹਰ ਇੱਕ ਵੀਡੀਓ ਦਾ ਲਾਹਾ ਲੈ ਸਕੋ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜਿਹੜਾ ਪ੍ਰੋਸੈਸਿੰਗ ਟਾਈਮ ਦੀ ਗੱਲ ਤਾਂ ਕਰਾਂਗੇ, ਲੇਕਿਨ ਉੱਥੋਂ ਦੇ ਹਾਲਾਤਾਂ ਨੂੰ ਵੇਖਦੇ ਹੋਏ ਉੱਥੋਂ ਵਿੱਚ ਹੋਣ ਵਾਲੀਆਂ ਕੋਈ ਨਵੀਆਂ ਤਬਦੀਲੀਆਂ, ਇੰਡੀਆ ਵਿੱਚ ਹੋਣ ਵਾਲੀਆਂ ਨਵੀਆਂ ਤਬਦੀਲੀਆਂ ਨਾਲ ਦੀ ਨਾਲ ਲੈ ਕੇ ਮੈਂ ਆਉਂਦਾ ਰਹੂੰਗਾ। ਇਸ ਕਰਕੇ ਗਾਈਜ਼ ਤੁਸੀਂ ਇਹਨਾਂ ਵੀਡੀਓ ਦਾ ਇੰਤਜ਼ਾਰ ਕਰਦੇ ਰਹੋ ਔਰ ਇਹਨਾਂ ਵੀਡੀਓ ਨੂੰ ਦੇਖੋ ਔਰ ਉਹਨਾਂ ਤੋਂ ਬੈਨੀਫਿਟ ਲਓ, ਜਿਹੜੀ ਇਨਫੋਰਮੇਸ਼ਨ ਦੀ ਬੈਨੀਫਿਟ ਮਿਲਦਾ ਲਓ। ਮੰਨ ਲਓ ਜਦੋਂ ਤੁਸੀਂ ਸਟੂਡੈਂਟ ਆ ਤੁਹਾਨੂੰ ਟੂਰਿਸਟ ਦਾ ਨਹੀਂ ਬੈਨੀਫਿਟ, ਲੇਕਿਨ ਤੁਹਾਡੇ ਮਾਤਾ ਪਿਤਾ ਨੇ ਤਾਂ ਕੱਲ੍ਹ ਨੂੰ ਆਉਣਾ ਹੀ ਆਉਣਾ ਨਾ, ਇਸ ਕਰਕੇ ਇਹ ਵੀ ਜ਼ਰੂਰ ਜਾਣੋ ਔਰ ਉੱਥੇ ਵਰਕ ਪਰਮਿਟ ਵੀ ਲੈਣਾ ਹੈਗਾ। ਵਰਕ ਪਰਮਿਟ ਵਾਲੇ ਵੀ ਟੂਰਿਸਟ ਵੀਜ਼ੇ ਵਾਲੀਆਂ ਜਿਹੜੀਆਂ ਜਾਣਕਾਰੀਆਂ ਲਓ, ਸਟੱਡੀ ਵੀਜ਼ੇ ਦੀਆਂ ਜਾਣਕਾਰੀਆਂ ਲਓ, ਕਿਉਂਕਿ ਕੱਲ੍ਹ ਨੂੰ ਤੁਹਾਡੇ ਬੱਚਿਆਂ ਨੇ ਸਟੱਡੀ ਲਈ ਵੀ ਜਾਣਾ ਹੋ ਸਕਦਾ ਅਤੇ ਕੱਲ੍ਹ ਨੂੰ ਕੁਛ ਵੀ ਹਰ ਤਰ੍ਹਾਂ ਦੀ ਜਾਣਕਾਰੀ ਨਾਲ ਲੈਸ ਰਹਿਣਾ ਚਾਹੀਦਾ। ਚਲੋ ਅੱਜ ਵਾਲਾ ਤੁਸੀਂ ਪਾਸਪੋਰਟ ਸਟੈਂਪਿੰਗ ਟਾਈਮਲਾਈਨ ਤੋਂ ਹੋ ਗਏ ਹੋਣਗੇ ਸੈਟਿਸਫਾਈਡ, ਜੇਕਰ ਨਹੀਂ ਹੋਏ
ਤਾਂ ਫਿਰ ਤੁਸੀਂ ਕੁਐਸਚਨ ਕਰੋ ਦੋਸਤੋ ਕਮੈਂਟ ਬਾਕਸ ਵਿੱਚ ਜਾ ਕੇ। ਜੀ ਹਾਂ, ਔਰ ਕਮੈਂਟ ਬਾਕਸ ਵਿੱਚ ਜਾ ਕੇ ਵਧੀਆ ਵਧੀਆ ਕਮੈਂਟ ਕਰਕੇ ਇਨਕਰੇਜ ਵੀ ਕਰੋ ਦੋਸਤੋ, ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੁਆਇਨ ਕਰੋ, ਔਰ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਵੀ ਇਹਨੂੰ ਸਬਸਕ੍ਰਾਈਬ ਕਰਨ ਦੇ ਨਿਵੇਦਨ ਕਰੋ। ਵੱਧ ਤੋਂ ਵੱਧ ਆਪਣੀ ਫੈਮਿਲੀ ਬਣੇ, ਵੱਧ ਤੋਂ ਵੱਧ ਆਪਾਂ ਵਧੀਆ ਤੋਂ ਵਧੀਆ ਇਨਫੋਰਮੇਸ਼ਨ ਲੈ ਸਕੀਏ। ਇੱਕ ਦੋਸਤੋ ਇਹ ਦੱਸਿਓ ਕਿ ਤੁਸੀਂ ਕਹੋਗੇ ਕੈਨੇਡਾ ਬਾਰੇ ਵਾਰ ਵਾਰ ਦੱਸਦਾ, ਹਾਲਾਂਕਿ ਮੇਰੇ ਕੋਲ ਜਿਹੜੀ ਹੈਗੀ ਹੈ ਯੂਕੇ ਦੀ ਅਤੇ ਯੂਐਸਏ ਦੀ ਅਤੇ ਆਸਟ੍ਰੇਲੀਆ ਦੀ ਨਿਊਜ਼ੀਲੈਂਡ ਦੀ ਵੀ ਇਨਫੋਰਮੇਸ਼ਨ ਹੁੰਦੀ ਹੈ, ਪਰ ਮੈਂ ਉਹ ਜਦੋਂ ਵੀਡੀਓ ਬਣਾਉਂਦਾ ਦੋਸਤੋ ਉਹਨੂੰ ਵਿਊ ਘੱਟ ਮਿਲਦੇ ਆ। ਤੁਸੀਂ ਦੱਸਿਓ ਮੈਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਕਿ ਕਿਹੜੇ ਮੁਲਕ ਦੀ ਹੁਣ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹਾਂ। ਆਸਟ੍ਰੇਲੀਆ ਦੀ ਮੈਂ ਦੋ ਤਿੰਨ ਵਾਰੀ ਜਾਣਕਾਰੀ ਦੇ ਚੁੱਕਾ ਹਾਂ, ਅਤੇ ਆਸਟ੍ਰੇਲੀਆ ਦੀ ਜਾਣਕਾਰੀ ਚਾਹੁੰਦੀ ਹਾਂ ਤਾਂ ਉਹ ਵੀ ਮੈਂ ਵੀਡੀਓ ਲੈ ਕੇ ਆਜੂੰਗਾ। ਹੁਣ ਇਸ ਵੀਡੀਓ ਨੂੰ ਇੱਥੇ ਕਰਾਂਗੇ ਸਮਾਪਤ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ। ਮੌਜਾਂ ਮਾਣਦੇ ਰਹੋ ਦੋਸਤੋ, ਮੌਜਾਂ ਮਾਣਦੇ ਹੀ ਰਹੋ। ਚਲੋ ਹੁਣ ਇਸ ਵੀਡੀਓ ਨੂੰ ਇੱਥੇ ਕਰਾਂਗੇ ਸਮਾਪਤ। ਅਗਲੀ ਵੀਡੀਓ ਲੈ ਕੇ ਫਿਰੂੰਗਾ ਹਾਜ਼ਰ। ਸਤਿ ਸ਼੍ਰੀ ਅਕਾਲ, ਨਮਸਕਾਰ।